प्राइम एशिया टीवी दे प्रोग्राम प्राइम जिंदगी विच तुहाडे सभनां दा मेरे वल्लों सुपन संधु वल्लों बहुत बहुत स्वागत है। नाज़रीन, असीं हर वार तुहाडे नाल किसी नवें ते दिलचस्प विषय बारे गलबात करदे रहिंदे आ, ते हर वार साडा मकसद इहो हुंदा है कि असीं तुहाडा मनोरंजन भी करिए ते नाल दे नाल तुहाडी जानकारी विच वाधा करन दी कोशिश जारी रखिए। ते अज असीं सोचा कि क्यों ना असी तुहाडे नाल एक बहुत ही प्यारे पंछी कबूतर बारे कुछ गल्लां सांझियां करिए। जदों असी किसी विषय बारे सोचते ते पढ़ते हाँ तो सानू उस विषय बारे बहुत कुछ नवा ते दिलचस्प पता लगता है। यह गल हुई जदों मैं अचनचेत वणजारा बेदी हुणां दा पंजाबी लोक धारा विश्वकोश पढ़ रहा सी तां कबूतरां बारे पढ़ जाण के मेरा दिल कीता कि कबूतरां बारे होर भी जानकारी सांझी करन लई खोज पड़ताल कीती जावे। ते इसे खोज पड़ताल विच्चों ही साडी अज दी गलबात दा आरंभ हुंदा है। नाज़रीन, कबूतर दा जिक्र साडे लोक गीतां ते लोक कहानियां विच बहुत बार होया है। कबूतर इकल्ले पंजाब विच ही नहीं सारे भारत ते सारी दुनिया विच बड़ा प्यारिया जाण वाला पंछी है। और कबूतर नूं देवतियां दा दूत भी मानदे सी और मुसलमान इहनूं सैयद दा रूप, हिंदू धर्म विच इसनूं सुरक्षा देण दी गल कही गई है। सो कबूतरां दी उत्पत्ति बारे एक दिलचस्प दंत कथा पढ़न सुनन मिलती है। कहिंदे बहुत देर दी गल है, एक पिंड विच एक पति वरता औरत रहिंदी सी जो अपने पति नूं खाणा खवाउण तों बाद आप खाणा खाया करदी सी। पर एक दिन काम दे रुझेवियां कारण उसका पति शाम तक घर ना परतिया। पत्नी भुख नाल बेहाल हो गई, निडाल हो गई। भुख की सताई पत्नी ने मजबूर हो के चौलां दा एक फक्का मार लिया ते अचानक उसके पति ने घर दा कुंडा आण खड़काया। सो पत्नी ने उस वेले चौल दरवाजे दे ओले सुट दिते ते परदा कजल लई परमात्मा अगे हथ जोड़ के अरजोई कीती। अख झपकदे सारे कहिंदे ने चावल चिट्टे कबूतर बड़ के उडारी मार गए। इन्हां कहानियां दे ओले विच कुछ अर्थ लुके हुए हुंदे ने। इस कथा विच चौलां दा कबूतर बन के उड जाणा दसदा है कि कबूतर औखे वेले बंदे दा कम आउण वाला प्यारा जनौर है। ते इक कथा मुताबक कहा जाता है कि शाह बहराम ते हुसन बानो दे किस्से दी नायका हुसन बानो और शरीरक शक्तियां दी मालक सी ते अपनी इच्छा अनुसार जो रूप चाहुंदी सी धारण कर लैंदी सी। आम तौर ते कबूतरी दे रूप विच उड्डिया करदी सी ते इसे रूप विच ओ शाह बहराम नूं ढूंढण लई निकलदी सी। पुरातन किस्से कहानियां अनुसार कबूतरां नूं प्राण पटे दे रूप विच वरत्या जांदा रिहा है। कोई देव जां जिन अपने प्राण कबूतर विच दाखल करके कबूतर नूं किसी सुरक्षित थां ते लुको दिंदा सी ते जदों तक वह कबूतर ना मरदा कहिंदे उदों तक वह देव जां जिन नूं प्राणा दा कोई डर ना रहिंदा। सो कबूतर नूं बहुत ही भोला भाला, सीधा साधा, शरीफ ते कहिंदे दिल दा कमज़ोर पंछी मन्निया जांदा है। कहा जांदा है कि बिल्ली नूं अपने नेड़े आउंदा वेख के वह अपनियां अक्खां बंद कर लैंदा है। वह समझदा है कि वह बिल्ली नूं नहीं देख रहा तां बिल्ली भी उसनूं वेख नहीं रही, पर शातर बिल्ली झपट के उसका घोगा चित कर देंदी है। सो इस संबंधी एक मुहावरा भी मिलता है कि कबूतर वांग अखा मीट लैनियाँ। सो कबूतर बारे कई नीति कथावां भी प्रचलित ने। असी सारे ही यह कहानी बचपन तो पढ़ते सुनते आए हैं कि एक बार जंगली कबूतरां दी एक डार चोगे दे लालच कारण शिकारी दे जाल विच फस गई, पर एक ते हिम्मत कारण सारे कबूतर जाल समेत उड गए ते अपने मित्र चूहे तो जाल कटवा के मुक्त हो गए। सो यह कहानी सानू एक दी बरकत दा पाठ पढ़ाउंदी सी, जिस दा मतलब सी कि जे कबूतर जिहे मासूम ते कमज़ोर जानवर भी हिम्मत ते एका करके शिकारी दा जाल लैके उड़ सकदे ने तां फिर बंदा क्यों नहीं मुश्किल दीआं घड़ियां विच साथियां नाल एका करके मुश्किल विच्चों निकल लई यतन कर सकदा है। और इन्हां विच्चों खास किस्मां जिवें कि ममोला, शिराज, आगरा, लुटन, कांक और गिरबाज, गोला, ताज, लक्का। ममोले कबूतर दे दोवें पर इक्को रंग हुंदे ने। जे कोई काम करन समय किसी व्यक्ति दे ममोला कबूतर नज़री पै जावे तां समझा जांदा सी कि काम जरूर सिरे चढ़ जांदा है ते काम विच बरकत पैंदी है। कहा जांदा है कि ममोला आया ते काम सुवाया। आगरा कबूतर नूं बहुत सुभागा ते कल्याणकारी मन्निया जांदा है। इस कबूतर दे खंभ लाल ते कहिंदे पूंजा सफेद हुंदा है। इस कबूतर नूं धन दौलत का वाहन मनिया जाता है। लोगों का मानना है कि जे आगरा कबूतर उड़दा उड़दा किसी घर के बनेरे उत्ते आण बैठे तो उस घर के भाग जाग जाते हैं, वारे न्यारे हो जाते हैं। लक्ष्मी खुश होकर उस घर उपर धन दौलत दिल खोल के वर्खा करती है। कांक कबूतर का रंग काला स्या हों, लोगों का विश्वास है कि इस कबूतर का मास खाने काली खांसी के रोग तो छुटकारा मिलता है।
ਅੱਖਾਂ ਦੇ ਰੰਗ ਅਨੁਸਾਰ ਵੀ ਕਬੂਤਰ ਦੀਆਂ ਕਈ ਕਿਸਮਾਂ ਮੰਨੀਆਂ ਜਾਂਦੀਆਂ ਨੇ ਦੋਸਤੋ, ਜਿਵੇਂ ਸ਼ਾਹ, ਚਿੱਟੀਆਂ ਅੱਖਾਂ ਵਾਲੇ, ਖੱਟੀਆਂ ਅੱਖਾਂ ਵਾਲੇ। ਕਬੂਤਰ ਦਾ ਭਾਰ ਦੀ ਗੱਲ ਕਰੀਏ ਤਾਂ ਕਬੂਤਰ ਦਾ ਭਾਰ ਆਮ ਤੌਰ 'ਤੇ 400 ਤੋਂ 430 ਗ੍ਰਾਮ ਦੇ ਵਿਚਕਾਰ ਹੁੰਦਾ ਹੈ, ਪਰ ਨਿਊ ਗਵਾਨਾ ਦੇ ਤਾਜ ਕਬੂਤਰ ਦਾ ਭਾਰ ਲਗਭਗ 2 ਕਿਲੋ ਹੁੰਦਾ ਹੈ ਜੀ। ਕਬੂਤਰ ਕਈ ਰੰਗਾਂ ਦੇ ਹੁੰਦੇ ਨੇ, ਜਿਵੇਂ ਸਲੇਟੀ, ਚਿੱਟਾ, ਕਾਲਾ, ਨੀਲਾ ਅਤੇ ਚਿਤਕਬਰਾ। ਉੱਤਰੀ ਭਾਰਤ ਵਿੱਚ ਆਮ ਤੌਰ 'ਤੇ ਸਲੇਟੀ ਅਤੇ ਚਿੱਟਾ ਕਬੂਤਰ ਵਧੇਰੇ ਮਿਲਦਾ ਹੈ। ਪਿੰਡਾਂ ਵਿੱਚ ਘਰਾਂ ਦੇ ਬਨੇਰਿਆਂ 'ਤੇ ਬੈਠ ਕੇ ਗੁਟਕੂ ਗੁਟਕੂ ਕਰਨ ਵਾਲੇ ਸਲੇਟੀ ਰੰਗ ਦੇ ਕਬੂਤਰ ਨੂੰ ਗੋਲੇ ਕਬੂਤਰ ਕਿਹਾ ਜਾਂਦਾ ਹੈ। ਲੋਕ ਬੋਲੀਏ ਕਿ ਬਾਪੂ ਤੇਰੇ ਮਹਿਲਾਂ 'ਤੇ ਉੱਡ ਜਾਣਗੇ ਕਬੂਤਰ ਗੋਲੇ। ਗੋਲੇ ਕਬੂਤਰਾਂ ਨੂੰ ਜੰਗਲੀ ਕਬੂਤਰ ਵੀ ਕਿਹਾ ਜਾਂਦਾ ਹੈ, ਜੋ ਪੇਂਡੂ ਘਰਾਂ ਦੇ ਦਫ਼ਤਰਾਂ ਉੱਪਰ ਜਿੱਥੇ ਆਮ ਆਲਣੇ ਬਣਾਉਂਦੇ ਤੁਸੀਂ ਵੇਖ ਸਕਦੇ ਹੋ, ਪਰ ਕਈ ਵਾਰ ਉਹ ਅਣਕਿਆਸੀਆਂ ਥਾਵਾਂ 'ਤੇ ਵੀ ਆਲਣੇ ਬਣਾਉਣ ਵਿੱਚ ਸਫਲ ਹੋ ਜਾਂਦੇ ਨੇ। ਜਿਵੇਂ ਕਿ ਲੋਕ ਬੋਲੀਏ ਕਿ ਮੇਰੀ ਗੁੱਤ 'ਤੇ ਆਲਣਾ ਪਾਇਆ ਜੰਗਲੀ ਕਬੂਤਰ ਨੇ। ਕਬੂਤਰ ਦੀ ਇੱਕ ਕਿਸਮ ਨੂੰ ਚਟਾਨੀ ਕਬੂਤਰ ਵੀ ਕਿਹਾ ਜਾਂਦਾ ਹੈ। ਚਟਾਨੀ ਕਬੂਤਰ ਚਟਾਨਾਂ ਦੀਆਂ ਦਰਾੜਾਂ ਵਿੱਚ ਆਲਣੇ ਬਣਾਉਂਦੇ ਨੇ। ਗੋਲੇ ਕਬੂਤਰਾਂ ਦੇ ਜੋੜੇ ਵਿੱਚ ਅਥਾਹ ਆਪਸੀ ਪਿਆਰ ਹੁੰਦਾ ਹੈ। ਦਿਨ ਵੇਲੇ ਕਬੂਤਰ ਕਿਤੇ ਵੀ ਹੋਵੇ, ਉਹ ਸ਼ਾਮ ਨੂੰ ਹਰ ਹਿੱਲੇ ਕਬੂਤਰੀ ਕੋਲ ਪਹੁੰਚਦਾ ਹੈ। ਆਮ ਤੌਰ 'ਤੇ ਇਕੱਠੇ ਚੋਗਾ ਚੁਗਦੇ ਨੇ, ਇੱਧਰ ਉੱਧਰ ਉਡਾਰੀਆਂ ਮਾਰਦੇ ਨੇ। ਲੋਕ ਬੋਲੀਏ ਕਿ ਬਾਬਾ ਤੇਰੀ ਮੰਡਲੀ 'ਚੋਂ 2 ਉੱਡ ਗਏ ਕਬੂਤਰ ਗੋਲੇ। ਨਾਜ਼ਰੀਨ, ਪਿੰਡਾਂ ਵਿੱਚ ਕੋਠਿਆਂ, ਚੁਬਾਰਿਆਂ, ਬੈਠਕਾਂ 'ਤੇ ਬੈਠੇ ਗੋਲੇ ਕਬੂਤਰ ਕਲੋਲਾਂ ਕਰਦੇ, ਗੁਟਕਦੇ, ਨਿੱਕੀਆਂ ਨਿੱਕੀਆਂ ਉਡਾਰੀਆਂ ਮਾਰਦੇ ਆਮ ਤੌਰ 'ਤੇ ਸਾਨੂੰ ਦਿਖਾਈ ਦਿੰਦੇ ਨੇ। ਮਿੱਤਰਾਂ ਦੀ ਬੈਠਕ 'ਤੇ ਉੱਡਣ ਕਬੂਤਰ ਗੋਲੇ। ਛੜਿਆਂ ਦੇ ਸੁੰਨੇ ਘਰਾਂ ਵਿੱਚ ਹਰ ਸਮੇਂ ਕਬੂਤਰ ਜਿਹੜੇ ਆ ਜੀ ਤੁਹਾਨੂੰ ਬੋਲਦੇ ਸੁਣਾਈ ਦਿੰਦੇ ਨੇ। ਵਿਹੜੇ ਛੜਿਆਂ ਦੇ ਗਲ ਕੱਢ ਕੇ ਕਬੂਤਰ ਬੋਲੇ। ਸੋ ਪੰਜਾਬ ਦੇ ਪਿੰਡਾਂ ਵਿੱਚ ਕਈ ਗੱਭਰੂ ਆਪਣੇ ਮਨ ਪਰਚਾਵੇ ਲਈ ਕਬੂਤਰ ਪਾਲਦੇ ਨੇ, ਜਿਵੇਂ ਕਿ ਇੱਕ ਪੁਰਾਣੀ ਲੋਕ ਬੋਲੀ ਵੀ ਹੈ ਕਿ ਜੱਗੇ ਜੱਟ ਦੇ ਕਬੂਤਰ ਚੀਨੇ ਨਦੀਓਂ ਪਾਰ ਚੁੱਕਦੇ। ਸੋ ਆਪਣੇ ਸ਼ੌਂਕ ਦੀ ਪੂਰਤੀ ਲਈ ਅਨੇਕਾਂ ਪੰਜਾਬੀ ਕਬੂਤਰ ਰੱਖਦੇ ਨੇ। ਕੌਣ ਆਊਗਾ ਵੇ ਤੇਰੇ ਘਰ, ਕੌਣ ਆਊਗਾ ਤੇਰੇ ਸ਼ੌਂਕ ਦੇ ਕਬੂਤਰ ਸਿੰਘਾਂ ਕੌਣ ਅੜਾਊਗਾ। ਸੋ ਚਿੱਟੇ ਰੰਗ ਦੇ ਕਬੂਤਰਾਂ ਨੂੰ ਦੋਸਤੋ ਸ਼ਾਂਤੀ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ, ਅਤੇ ਕਿਸੇ ਵੱਡੇ ਪ੍ਰੋਜੈਕਟ ਦੇ ਉਦਘਾਟਨ ਜਾਂ ਵਿਸ਼ੇਸ਼ ਸਮਾਗਮ ਦੇ ਸ਼ੁਰੂ ਵਿੱਚ ਇਹਨਾਂ ਕਬੂਤਰਾਂ ਨੂੰ ਖੁੱਲ੍ਹੀ ਹਵਾ ਵਿੱਚ ਛੱਡ ਕੇ ਸ਼ਾਂਤੀ ਦਾ ਸੁਨੇਹਾ ਉਡਾਇਆ ਜਾਂਦਾ ਹੈ। ਘਰਾਂ ਵਿੱਚ ਰੱਖੇ ਜਾਣ ਵਾਲੇ ਕਬੂਤਰ ਹਰ ਰੋਜ਼ ਆਪਣੇ ਆਪ ਕਬੂਤਰਖਾਨਿਆਂ ਵਿੱਚ ਵਾਪਸ ਚਲੇ ਜਾਂਦੇ ਨੇ। ਇੱਕ ਕਥਾ ਅਨੁਸਾਰ ਇੱਕ ਕਬੂਤਰ ਨੇ ਸ਼ਿਕਾਰੀ ਦੇ ਹੱਥੋਂ ਸ਼ਿਕਾਰ ਹੁੰਦੇ ਹੁੰਦੇ ਬਚ ਕੇ ਮਹਾਰਾਜਾ ਸ਼ਿਵੀ ਦੇ ਮਹੱਲ ਵਿੱਚ ਪਹੁੰਚ ਕੇ ਸ਼ਰਨ ਲੈ ਲਈ। ਸ਼ਿਕਾਰੀ ਨੇ ਮਹੱਲ ਵਿੱਚ ਪਹੁੰਚ ਕੇ ਮਹਾਰਾਜਾ ਸ਼ਿਵੀ ਕੋਲ ਕਬੂਤਰ ਲੈਣ ਦੀ ਫਰਿਆਦ ਕੀਤੀ। ਮਹਾਰਾਜੇ ਬਾਰੇ ਗੱਲ ਪ੍ਰਸਿੱਧ ਸੀ ਕਿ ਉਹ ਬੜਾ ਨਿਆਂ ਪਸੰਦ ਸੀ। ਜਦੋਂ ਸ਼ਿਕਾਰੀ ਨੇ ਮਹਾਰਾਜਾ ਨੂੰ ਕਿਹਾ ਕਿ ਉਹ ਉਹਦਾ ਕਬੂਤਰ ਵਾਪਸ ਕਰੇ ਕਿਉਂਕਿ ਉਹਨੇ ਉਹਦਾ ਸ਼ਿਕਾਰ ਕੀਤਾ ਹੈ ਅਤੇ ਉਹਦਾ ਮਾਸ ਭੁੰਨ ਕੇ ਉਸਨੇ ਖਾਣਾ ਹੈ, ਤਾਂ ਰਾਜੇ ਨੇ ਕਿਹਾ ਕਿ ਉਹ ਇਸ ਦੇ ਬਦਲੇ ਸ਼ਿਕਾਰੀ ਨੂੰ ਕਿਸੇ ਜਾਨਵਰ ਦਾ ਮਾਸ ਖਾਣ ਲਈ ਦੇ ਸਕਦਾ ਹੈ, ਪਰ ਸ਼ਰਨ ਆਏ ਕਬੂਤਰ ਦੀ ਜਾਨ ਬਚਾਉਣਾ ਉਹਦਾ ਧਰਮ ਬਣਦਾ ਹੈ। ਜਦੋਂ ਮਹਾਰਾਜੇ ਸ਼ਿਵੀ ਨੇ ਸ਼ਰਨ ਵਿੱਚ ਆਏ ਕਬੂਤਰ ਨੂੰ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਸ਼ਿਕਾਰੀ ਨੇ ਵੀ ਅੱਗੋਂ ਨਵੀਂ ਅਤੇ ਭਾਰੀ ਸ਼ਰਤ ਰੱਖ ਦਿੱਤੀ। ਮਹਾਰਾਜ, ਸੁਣਿਆ ਕਿ ਤੁਸੀਂ ਬੜੇ ਨਿਆਂ ਪਸੰਦ ਹੋ, ਤੁਸੀਂ ਜੇਕਰ ਕਬੂਤਰ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਬਦਲੇ ਵਿੱਚ ਕਿਸੇ ਹੋਰ ਜਾਨਵਰ ਦਾ ਮਾਸ ਕਿਉਂ ਦਿੰਦੇ ਹੋ? ਸਵਾਦ ਤਾਂ ਹੈ ਜੇ ਕਬੂਤਰ ਦੇ ਮਾਸ ਦੇ ਬਰਾਬਰ ਆਪਣੇ ਤਨ ਦਾ ਮਾਸ ਲਾ ਕੇ ਦੇ ਦਿਓ। ਕਿਹਾ ਜਾਂਦਾ ਹੈ ਕਿ ਉਸੇ ਵੇਲੇ ਮਹਾਰਾਜ ਨੇ ਤੱਕੜੀ ਮੰਗਵਾਈ, ਇੱਕ ਪਲੜੇ ਵਿੱਚ ਕਬੂਤਰ ਨੂੰ ਰੱਖਿਆ ਅਤੇ ਦੂਜੇ ਪਲੜੇ ਵਿੱਚ ਆਪਣੇ ਤਨ ਦਾ ਮਾਸ ਕੱਟ ਕੇ ਪਾਇਆ। ਇੰਜ ਉਹਨੇ ਆਪਣੇ ਨਿਆਂ ਪਸੰਦ ਹੋਣ ਦਾ ਸਬੂਤ ਦਿੱਤਾ। ਸੋ ਕੁਝ ਕਹਾਣੀਆਂ ਵਿੱਚ ਉਸ ਰਾਜੇ ਦਾ ਨਾਂ ਵਿਕਰਮਾਦਿੱਤ ਵੀ ਲਿਖਿਆ ਮਿਲਦਾ ਹੈ, ਨਾ ਕੋਈ ਵੀ ਹੋਵੇ। ਇਹ ਕਹਾਣੀ ਦੋਸਤੋ ਅਸਲ ਵਿੱਚ ਸਿੱਖਿਆ ਦਿੰਦੀ ਹੈ ਕਿ ਰਾਜੇ ਨੂੰ ਨਿਆਂ ਪਸੰਦ ਹੋਣਾ ਚਾਹੀਦਾ ਹੈ, ਇਸ ਲਈ ਭਾਵੇਂ ਉਹਨੂੰ ਆਪਣੇ ਜਿਸਮ ਦਾ ਮਾਸ ਵੀ ਕੱਟ ਕੇ ਕਿਉਂ ਨਾ ਦੇਣਾ ਪਵੇ। ਇਹ ਕਹਾਣੀ ਸਹਿਜੇ ਜੇ ਸਾਨੂੰ ਸਾਡੇ ਅੱਜ ਦੇ ਰਾਜਿਆਂ ਬਾਰੇ ਵੀ ਦੱਸ ਦਿੰਦੀ ਹੈ, ਜਿਹੜੇ ਆਪਣਾ ਮਾਸ ਦੇਣ ਦੀ ਥਾਂ ਜਨਤਾ ਦਾ ਮਾਸ ਹਰ ਰੋਜ਼ ਖਾਂਦੇ ਨੇ ਅਤੇ ਕਦੀ ਨਹੀਂ ਰੱਜਦੇ। ਇਹੋ ਜਿਹੀਆਂ ਪੁਰਾਣੀਆਂ ਕਹਾਣੀਆਂ ਦੱਸਦੀਆਂ ਨੇ ਕਿ ਮਨੁੱਖ ਵੱਲੋਂ ਕਬੂਤਰ ਪਾਲਣ ਦਾ ਇਤਿਹਾਸ ਬਹੁਤ ਪੁਰਾਣਾ ਹੈ। 3000 ਸਾਲ ਪਹਿਲਾਂ ਮਿਸਰ ਵਿੱਚ ਲੋਕ ਕਬੂਤਰ ਪਾਲਦੇ ਸੀ। ਕਾਲੀਦਾਸ ਨੂੰ ਵੀ ਚਿੱਟੇ ਰੰਗ ਦੇ ਕਬੂਤਰ ਪਾਲਣ ਦਾ ਸ਼ੌਂਕ ਸੀ। ਕਵੀ ਬਾਣ ਪੱਟ ਦੇ ਸਮੇਂ ਰਾਜੇ ਮਹਾਰਾਜੇ ਕਬੂਤਰ ਪਾਲਦੇ ਸੀ, ਪਰ ਭਾਰਤ ਵਿੱਚ ਆਮ ਲੋਕ ਕਬੂਤਰ ਪਾਲਣ ਦੇ ਕੰਮ ਤੋਂ ਨਿਰਲੇਪ ਹੀ ਰਹੇ। ਅਸਲ ਵਿੱਚ ਕਬੂਤਰ ਪਾਲਣ ਅਤੇ ਕਬੂਤਰਬਾਜ਼ੀ ਦਾ ਸ਼ੌਂਕ ਮੁਗਲ ਕਾਲ ਸਮੇਂ ਤੋਂ ਹੀ ਵਧਿਆ ਫੁੱਲਿਆ। ਮੁਗਲ ਸਮਰਾਟ ਬਾਬਰ ਕਬੂਤਰ ਪਾਲਣ ਦਾ ਬਹੁਤ ਸ਼ੌਕੀਨ ਸੀ। ਅਕਬਰ ਦੇ ਤਾਂ ਕਹਿੰਦੇ 20,000 ਤੋਂ ਵੱਧ ਕਬੂਤਰ ਰੱਖੇ ਹੋਏ ਸੀ ਅਤੇ ਇਹਨਾਂ ਕਬੂਤਰਾਂ ਨੂੰ ਮਾਹਿਰ ਉਸਤਾਦਾਂ ਕੋਲ ਸੰਕੇਤਾਂ ਦੀ ਭਾਸ਼ਾ ਸਿਖਾਈ ਜਾਂਦੀ ਸੀ। ਜਹਾਂਗੀਰ ਨੂੰ ਵੀ ਕਬੂਤਰ ਪਾਲਣ ਅਤੇ ਸਿਖਾਉਣ ਦਾ ਸ਼ੌਂਕ ਸੀ। ਉਸਦੇ ਰਾਜ ਸਮੇਂ ਅਨੇਕਾਂ ਸ਼ਹਿਰਾਂ ਵਿੱਚ ਕਬੂਤਰਬਾਜ਼ੀ ਹੁੰਦੀ ਸੀ। ਦਿੱਲੀ ਅਤੇ ਆਗਰਾ ਵਿੱਚ ਤਾਂ ਬਹੁਤ ਵੱਡੀਆਂ ਵੱਡੀਆਂ ਕਬੂਤਰਬਾਜ਼ੀਆਂ ਹੁੰਦੀਆਂ ਸੀ, ਜਿਨ੍ਹਾਂ ਵਿੱਚ ਮਿਸਰ, ਬਗਦਾਦ ਅਤੇ ਹੋਰ ਦੂਰ ਦੁਰਾਡੀਆਂ ਥਾਵਾਂ ਦੇ ਕਬੂਤਰਬਾਜ਼ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀ।
ਕਬੂਤਰਾਂ ਦੇ ਪੈਰਾਂ ਵਿੱਚ ਝਾਂਜਰਾਂ ਪਾਉਣ ਦਾ ਰਿਵਾਜ ਵੀ ਮੁਗਲ ਕਾਲ ਸਮੇਂ ਹੀ ਪ੍ਰਚਲਿਤ ਹੋਇਆ ਸੀ। ਪੈਰੀ ਝਾਂਜਰਾਂ ਕਬੂਤਰ ਕਾਲਾ ਨਦੀਓਂ ਪਾਰ ਚੁੱਕਦਾ। ਮੁਗਲ ਬਾਦਸ਼ਾਹਾਂ, ਨਵਾਬਾਂ ਅਤੇ ਜਗੀਰਦਾਰਾਂ ਦੀ ਦੇਖਾ ਰੇਖੀ ਅਮੀਰਾਂ, ਵਜ਼ੀਰਾਂ, ਉੱਚ ਵਰਗ ਦੇ ਲੋਕਾਂ ਨੇ ਵੀ ਇਸ ਸ਼ੌਕ ਨੂੰ ਅਪਣਾ ਲਿਆ। ਇਹਨਾਂ ਅਮੀਰ ਲੋਕਾਂ ਕੋਲ ਨਾ ਤਾਂ ਧਨ ਦੌਲਤ ਦੀ ਕਮੀ ਸੀ ਅਤੇ ਨਾ ਹੀ ਵਿਹਲੇ ਸਮੇਂ ਦੀ। ਇਹਨਾਂ ਅਮੀਰ ਵਿਹਲੜਾਂ ਦਾ ਬਹੁਤਾ ਸਮਾਂ ਸ਼ਰਾਬਾਂ ਪੀਣ, ਕਬੂਤਰ ਉਡਾਉਣ, ਤਿੱਤਰਾਂ ਬਟੇਰਿਆਂ ਅਤੇ ਕੁੱਕੜਾਂ ਦੀਆਂ ਲੜਾਈਆਂ ਕਰਵਾਉਣ ਵਿੱਚ ਹੀ ਲੰਘਦਾ ਸੀ। ਹੌਲੀ ਹੌਲੀ ਆਮ ਜਨਤਾ ਵਿੱਚ ਵੀ ਕਬੂਤਰ ਪਾਲਣ ਦਾ ਸ਼ੁਗਲ ਪੈਰ ਪਸਾਰਨ ਲੱਗਾ। ਪੁਰਾਣੇ ਸਮਿਆਂ ਵਿੱਚ ਪਿੰਡਾਂ ਦੇ ਕੰਮ ਚੋਰ, ਵਿਹਲੜ, ਨਸ਼ਈ ਅਤੇ ਵੈਲੀ ਕਿਸਮ ਦੇ ਮੌਜੀ ਲੋਕ ਕਬੂਤਰ ਪਾਲਦੇ ਸੀ। ਸੋ ਇਹਨਾਂ ਕਬੂਤਰਬਾਜ਼ਾਂ ਵਿੱਚ ਬਹੁ ਗਿਣਤੀ ਛੜਿਆਂ ਦੀ ਹੁੰਦੀ ਸੀ, ਜਿਨ੍ਹਾਂ ਨੇ ਆਪਣੇ ਵੱਲੋਂ ਜ਼ਿੰਮੇਵਾਰੀਆਂ ਦਾ ਰੱਸਾ ਲੁਹਾਇਆ ਹੁੰਦਾ ਸੀ। ਸੋ ਅਜਿਹੇ ਕਬੂਤਰਬਾਜ਼ ਆਪਣਾ ਘਰ ਉਜਾੜਨ ਅਤੇ ਲੱਕ ਬੰਨ ਲੈਂਦੇ ਸੀ ਅਤੇ ਆਪਣਾ ਸਭ ਕੁਝ ਕਬੂਤਰਾਂ ਦੇ ਲੇਖੇ ਲਾ ਕੇ ਝੁੱਗਾ ਚੌੜ ਕਰ ਲੈਂਦੇ ਸੀ। ਡੱਕਾ ਤੋੜ ਕੇ ਦੂਰਾ ਨਾ ਕਰਦਾ, ਮੱਲ ਬਹਿੰਦਾ ਦਰਵਾਜ਼ਾ। ਸੋ ਫੁੱਟੀ ਕੌੜੀ ਪਾਸ ਨਾ ਤੇਰੇ, ਬਣਿਆ ਫਿਰਦਾ ਤੂੰ ਰਾਜਾ। ਤੂੰ ਘਰ ਮਾਪਿਆਂ ਦਾ, ਪੱਟਦਾ ਕਬੂਤਰਬਾਜ਼ਾ। ਸੋ ਸਮਾਜ ਵਿੱਚ ਇਹਨਾਂ ਕਬੂਤਰਬਾਜ਼ਾਂ ਨੂੰ ਚੰਗੀ ਨਜ਼ਰ ਦੇ ਨਾਲ ਨਹੀਂ ਸੀ ਦੇਖਿਆ ਜਾਂਦਾ। ਦੇਸ਼ ਦੀ ਵੰਡ ਤੋਂ ਪਹਿਲਾਂ ਮੁਸਲਮਾਨ ਜੁਲਾਹੇ, ਮਰਾਸੀ, ਤੇਲੀ ਅਤੇ ਮੱਗ ਚਾਰਨ ਵਾਲੇ ਬਾਗੀ ਆਮ ਹੀ ਕਬੂਤਰ ਰੱਖਦੇ ਸੀ। ਤੀਖਣ ਸੂਝਬੂਝ ਸ਼ਕਤੀ ਵਾਲਾ ਕਬੂਤਰ ਨੂੰ ਦਸ਼ਾ ਅਤੇ ਦਿਸ਼ਾ ਬੜੇ ਸਹਿਜੇ ਹੀ ਗਿਆਨ ਹੋ ਜਾਂਦੀ ਸੀ। ਕਿਹਾ ਜਾਂਦਾ ਹੈ ਕਿ ਕਬੂਤਰ ਦੀਆਂ ਅੱਖਾਂ ਬੰਦ ਕਰਕੇ ਉਸਨੂੰ ਕਿਸੇ ਵੀ ਸਾਧਨ ਰਾਹੀਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਲਿਜਾਇਆ ਜਾਵੇ ਤਾਂ ਬਾਅਦ ਵਿੱਚ ਉਸ ਦੀਆਂ ਅੱਖਾਂ ਖੋਲ੍ਹ ਕੇ ਉਸਨੂੰ ਸੁਤੰਤਰ ਛੱਡ ਦਿੱਤਾ ਜਾਵੇ ਤਾਂ ਉਹ ਸਿੱਧਾ ਆਪਣੇ ਟਿਕਾਣੇ 'ਤੇ ਵਾਪਸ ਪਹੁੰਚੇਗਾ। ਉਸਦੀ ਉੱਡਣ ਸ਼ਕਤੀ ਅਤੇ ਇਰਾਦਾ ਇੰਨਾ ਮਜ਼ਬੂਤ ਹੁੰਦਾ ਹੈ ਕਿ ਉਹ ਆਪਣੀ ਮੰਜ਼ਿਲ 'ਤੇ ਪਹੁੰਚ ਕੇ ਹੀ ਦਮ ਲੈਂਦਾ ਹੈ। ਉਸ ਕੋਲ ਇੱਕ ਦਿਨ ਵਿੱਚ 1000 ਕਿਲੋਮੀਟਰ ਸਫ਼ਰ ਕਰਨ ਦੀ ਸਮਰੱਥਾ ਹੁੰਦੀ ਹੈ। ਉਹ ਆਪਣੇ ਸਰੀਰ ਨੂੰ ਮਜ਼ਬੂਤ ਕਰਨ ਲਈ 1 ਸੈਕਿੰਡ ਵਿੱਚ 8 ਵਾਰ ਆਪਣੇ ਖੰਭ ਨੂੰ ਇਕੱਠਾ ਕਰਦਾ ਹੈ ਅਤੇ ਫੈਲਾਉਂਦਾ ਹੈ। ਜੋ ਉਸਦੇ ਲੱਕ ਦੁਆਲੇ ਜਾਂ ਗਰਦਨ 'ਤੇ ਥੋੜ੍ਹਾ ਜਿਹਾ ਭਾਰ ਬੰਨ ਦਿੱਤਾ ਜਾਵੇ ਤਾਂ ਉੜਦਾ ਹੋਇਆ ਉਸਨੂੰ ਸੌਖ ਨਾਲ ਨਾਲਿਆ ਜਾਂਦਾ ਹੈ। ਪੁਰਾਣੇ ਸਮਿਆਂ ਵਿੱਚ ਦੂਰ ਦਰੇਡੇ ਔਖੀਆਂ ਥਾਵਾਂ 'ਤੇ ਚਿੱਠੀ ਪੱਤਰ 'ਤੇ ਸੁਨੇਹੇ ਪਹੁੰਚਾਉਣ ਲਈ ਕਬੂਤਰਾਂ ਤੋਂ ਕੰਮ ਲਿਆ ਜਾਂਦਾ ਸੀ। ਸੋ ਕਬੂਤਰਾਂ ਵੱਲੋਂ ਇੱਕ ਥਾਂ ਤੋਂ ਦੂਜੀ ਥਾਂ ਚਿੱਠੀ ਪੱਤਰ ਪਹੁੰਚਾਉਣ ਦੀਆਂ ਬੜੀਆਂ ਦਿਲਚਸਪ ਕਥਾਵਾਂ ਨੇ ਕਿ ਉੜੀਸਾ ਦੇ ਡਾਕਘਰ ਵਿਭਾਗ ਕੋਲ ਹੁਣ ਵੀ ਅਜਿਹੇ ਡਾਕੀ ਕਬੂਤਰ ਨੇ ਜੋ ਬੜੀ ਸਫਲਤਾ ਨਾਲ ਡਾਕ ਢੋਣ ਦਾ ਕੰਮ ਕਰਦੇ ਨੇ। ਦੂਜੀ ਸੰਸਾਰ ਜੰਗ ਵਿੱਚ ਇੱਕ ਕਬੂਤਰੀ ਨੇ ਜ਼ਖਮੀ ਹਾਲਤ ਵਿੱਚ ਉੱਡ ਕੇ ਇੱਕ ਫੌਜੀ ਟਿਕਾਣੇ 'ਤੇ ਜ਼ਰੂਰੀ ਸੁਨੇਹਾ ਪਹੁੰਚਾਇਆ ਤਾਂ ਸੈਂਕੜੇ ਅੰਗਰੇਜ਼ ਸਿਪਾਹੀਆਂ ਦੀ ਜਾਨ ਬਚਾਈ। ਇਸ ਬਹਾਦਰੀ ਭਰੇ ਕਾਰਨਾਮੇ ਕਾਰਨ ਉਸ ਨੂੰ ਫੌਜ ਦਾ ਸਰਵੋਤਮ ਬਹਾਦਰੀ ਸਨਮਾਨ ਵਿਕਟੋਰੀਆ ਕ੍ਰਾਸ ਦੇ ਕੇ ਸਨਮਾਨਿਤ ਕੀਤਾ ਗਿਆ। ਨਿਊਯਾਰਕ ਈਵਨਿੰਗ ਜਰਨਲ ਦੇ ਕੁਝ ਸਿਖਲਾਈ ਪ੍ਰਾਪਤ ਕਬੂਤਰ ਰੱਖੇ ਹੋਏ ਨੇ ਜੋ ਯੁੱਧ ਦੇ ਸਮੇਂ ਤਸਵੀਰਾਂ ਖਿੱਚ ਕੇ ਅਖਬਾਰ ਦੇ ਦਫ਼ਤਰ ਪਹੁੰਚ ਜਾਂਦੇ ਸੀ। ਪੁਰਾਣੇ ਸਮਿਆਂ ਵਿੱਚ ਪ੍ਰੇਮੀ ਇੱਕ ਦੂਜੇ ਨੂੰ ਸੁੱਖ ਸੁਨੇਹੇ ਭੇਜਣ ਲਈ ਕਬੂਤਰ ਦੀ ਸਹਾਇਤਾ ਲੈਂਦੇ ਸੀ। ਦੋਸਤੋ, ਸਾਡੇ ਲੋਕ ਗੀਤਾਂ ਵਿੱਚ ਇਸ ਪ੍ਰਤੀ ਅਨੇਕਾਂ ਸੰਕੇਤ ਮਿਲਦੇ ਨੇ ਕਿ ਕਿਹਦੇ ਹੱਥ ਭੇਜਾਂ ਸੁਨੇਹੜੇ, ਕਿਹਦੇ ਹੱਥ ਦੱਸਾਂ ਹਾਲ, ਕਾਵਾਂ ਹੱਥ ਸੁਨੇਹੜੇ ਕਬੂਤਰਾਂ ਨੂੰ ਦੱਸਾਂ ਹਾਲ। ਸੋ ਫਿਲਮ ਦੁੱਲਾ ਭੱਟੀ ਦਾ ਇਹ ਗੀਤ ਵੀ ਕਦੀ ਬਹੁਤ ਮਸ਼ਹੂਰ ਹੋਇਆ ਕਰਦਾ ਸੀ ਕਿ ਵਾਸਤਾ ਹੀ ਰੱਬ ਦਾ ਤੂੰ ਜਾਈ ਵੇ ਕਬੂਤਰਾ, ਚਿੱਠੀ ਮੇਰੇ ਢੋਲ ਨੂੰ ਪਹੁੰਚਾਈ ਵੇ ਕਬੂਤਰਾ। ਸੋ ਕੋਕੇ ਵਾਲੀ ਸਰਬਜੀਤ ਦਾ ਗੀਤ ਕਿਵੇਂ ਮੈਂ ਲੱਕੀ ਕਬੂਤਰੀ ਸੱਜਣਾ, ਮੈਨੂੰ ਹਰ ਵੇਲੇ ਜੇ ਤੂੰ ਤੱਕਣਾ ਅਤੇ ਕੋਠੇ 'ਤੇ ਲਵਾਲੇ ਛੱਤਰੀ ਵਾਂਗ, ਬਹੁਤ ਸਾਰੇ ਅਜਿਹੇ ਗੀਤ ਨੇ ਜੋ ਪੰਜਾਬੀ ਅਤੇ ਹਿੰਦੀ ਗੀਤਾਂ ਵਿੱਚ ਪ੍ਰਚਲਿਤ ਨੇ। ਅਤੇ ਜੇ ਇਤਿਹਾਸ ਵੱਲ ਪਰਤੀਏ ਤਾਂ ਕਿਹਾ ਜਾਂਦਾ ਹੈ ਕਿ ਇਸਲਾਮ ਧਰਮ ਦੇ ਬਾਨੀ ਹਜ਼ਰਤ ਮੁਹੰਮਦ ਸਾਹਿਬ ਨੇ ਵੀ ਆਪਣੇ ਪੈਗਾਮ ਪਹੁੰਚਾਉਣ ਲਈ ਕਬੂਤਰ ਰੱਖੇ ਹੋਏ ਸੀ। ਸੈਂਕੜੇ ਵਰੇ ਪਹਿਲਾਂ ਕਬੂਤਰਾਂ ਨੂੰ ਇੱਕ ਡਾਕੀ ਦੇ ਤੌਰ 'ਤੇ ਵਰਤਿਆ ਜਾਂਦਾ ਰਿਹਾ। ਬਗਦਾਦ ਦੇ ਸੁਲਤਾਨ ਨੇ 1150 ਵਿੱਚ ਕਬੂਤਰ ਡਾਕ ਦੀ ਪ੍ਰਣਾਲੀ ਸ਼ੁਰੂ ਕੀਤੀ ਸੀ ਅਤੇ ਉਸ ਤੋਂ ਬਾਅਦ ਇਹ ਪ੍ਰਣਾਲੀ ਕਾਫੀ ਪ੍ਰਚਲਿਤ ਹੋਈ ਅਤੇ 1848-49 ਤੱਕ ਖੂਬ ਚੱਲੀ। ਐਮਰਜੈਂਸੀ ਸੁਨੇਹਾ ਭੇਜਣ ਲਈ ਵੀ ਕਬੂਤਰਾਂ ਦੀ ਵਰਤੋਂ ਹੁੰਦੀ ਸੀ। ਭਾਰਤ ਵਿੱਚ ਵੀ ਕਬੂਤਰ ਡਾਕ ਸੇਵਾ ਕਾਫੀ ਪ੍ਰਚਲਿਤ ਰਹੀ ਹੈ। ਕਬੂਤਰ ਡਾਕ ਦੀ ਹਰਮਨ ਪਿਆਰਤਾ ਨੂੰ ਵੇਖਦਿਆਂ ਭਾਰਤ ਸਰਕਾਰ ਨੇ ਕਬੂਤਰ ਡਾਕ ਨਾਂ ਦੀ ਡਾਕ ਟਿਕਟ ਲਿਫਾਫੇ ਵੀ ਜਾਰੀ ਕੀਤੇ ਸੀ ਅਤੇ ਪਿਛਲੇ ਦਿਨੀਂ ਉੜੀਸਾ ਸਰਕਾਰ ਵੱਲੋਂ ਇੱਕ ਡਾਕੂਮੈਂਟਰੀ ਫਿਲਮ ਵੀ ਬਣਾਈ ਗਈ ਜਿਸ ਰਾਹੀਂ ਇਸ ਇਤਿਹਾਸਿਕ ਡਾਕ ਸੇਵਾ ਨੂੰ ਸੰਜੀਵ ਰੂਪ ਵਿੱਚ ਦਿਖਾਇਆ ਗਿਆ। ਕਬੂਤਰਾਂ ਦੀ ਲੰਬੀ ਉਡਾਰੀ ਦਾ ਵੀ ਆਪਣਾ ਰਿਕਾਰਡ ਹੈ। ਅਮਰੀਕੀ ਸੈਨਾ ਦੇ ਇੱਕ ਵਿਸ਼ੇਸ਼ ਕਬੂਤਰ ਨੇ 3700 ਕਿਲੋਮੀਟਰ ਤੱਕ ਸੁਨੇਹਾ ਪਹੁੰਚਾਉਣ ਦਾ ਕੰਮ ਕੀਤਾ ਹੈ, ਜਦਕਿ ਆਮ ਕਬੂਤਰ ਬਾਰੇ ਕਿਹਾ ਜਾਂਦਾ ਹੈ ਕਿ 1000 ਤੋਂ 1600 ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਨੇ। ਸੋ ਕਬੂਤਰਾਂ ਦੇ ਉੱਡਣ ਮੁਕਾਬਲਿਆਂ ਨੂੰ ਸਭ ਤੋਂ ਪਹਿਲਾਂ ਬੈਲਜੀਅਮ ਨੇ 1818 ਵਿੱਚ ਉਤਸ਼ਾਹਿਤ ਕੀਤਾ। ਇਹ ਉਡਾਰੀ 160 ਕਿਲੋਮੀਟਰ ਲੰਬੀ ਸੀ ਅਤੇ 1823 ਵਿੱਚ ਲੰਡਨ ਤੋਂ ਬੈਲਜੀਅਮ ਦੀ
उड़ान करवाई गई और बेल्जियम विच कबूतर इन्ने मशहूर होए कि उत्थे हर घर विच कबूतरबाज पैदा हो गया। इस तरह कबूतर दीआं खेडां वख वख देशां विच हरमन प्यारियां होण लगियां। कईआं दा कबूतरबाजी दा शौक तां खबत दी हद तक पहुँच जांदा है। एक कबूतरबाज दा कबूतरां दे खबत नूं लै के अपनी पत्नी नाल झगड़ा ही रहिंदा सी। कई बार उन्हां दे रिश्तेदारां ने इकट्ठे होकर समझाया बुझाया भी, पर इस बारे वह कुछ भी सुन नूं तैयार नहीं सी। अखीर तंग हो के एक दिन उसके रिश्तेदार इकट्ठे होए। काफ़ी तकरारा तो बाद जो उसनूं पुछया गया कि तेनू अपनी पत्नी चाहीदी है जां कबूतर चाहीदे ने, तां उसने लो जी साफ शब्दां विच कहा कि कबूतर चाहीदे ने, पत्नी नहीं चाहीदी। इस ते सारे हैरान हो गए ते सारे रिश्तेदारां ने उसका तलाक करवा दिता। अजकल भारत के कई शहर आगरा, लखनऊ, दिल्ली, रामपुर, शाहजहानपुर, चेन्नई आदि विच कबूतरबाजा वालों वड्डियां वड्डियां कबूतरां दीआं बाजियां पाईआं जांदियां ने, जिन्हां विच लखां रुपए की जित हर हुंदी है। गर्मियों की रुत्त विच पंजाब दे अनेकां पिंडां विच भी अजिहियां कबूतरबाजियां वेखण नूं मिलदियां ने जिन्हां विच वड्डियां वड्डियां शर्तां लाईआं जांदियां ने। इन्हां बाजियां विच पहला स्थान प्राप्त करन लई कबूतरबाजा वालों आपो अपने कबूतरां नूं मक्खण, बदाम, मगज़, मलट्ठी, छोटी इलायची, गुलबाजल, पुदीना आदि खवा के ताकतवर बनाया जाता है ते उन्हां दी उड्डन शक्ति नूं वधाउण लई कई प्रकार के उपराले किए जाते हैं। पर कई नछेड़ी किस्म के लोभी कबूतरबाज कबूतरां नूं नशीलियां दवाइयां दे के इन्हां बाजियां विच उड़ाउंदे ने, जिस कारण कई कबूतर उड़दे उड़दे थकावट नाल निडाल होकर डिग पैंदे ने जां दिल की धड़कन बंद होने कारण दम तोड़ देंदे ने। सो इस भोले भाले पंछी उपर हुंदे जुल्म नूं रोकण लई सख्त कदमां दी लोड़ है। जिवें असीं दस्सिया कि पंजाबी भाईचारे विच कबूतर उड़ाउण दा बड़ा रिवाज रहा है, पर पिछले सालां विच कबूतरबाजी कुछ वक्रे अंदाज विच चर्चित हो गई है। कैनेडा, अमरीका पहुँचण दे लालच ने कबूतरबाजी नूं इन्ना हुलारा दिता कि इस कबूतर उडारी विच कोई संस्था भी दुध धोती ना रही। जिस दा भी दा लगा वह अपने भरा भतीजे रिश्तेदार कबूतर बना के कैनेडा की साफ सुथरी छतरी उपर उतारे ते मुर उडारी मरवा दित्ती। सो गुरद्वारिया तो लैके रागी, ढाडी, कबड्डी गाउण वाले बाबे, इत्थों तक कि कई तो पंज प्यारे बन के ही कबूतर हो गए। लीडर तक ने इस कबूतरबाजी के नज़ारे लए। इन्हां नज़ारियां दे झलकारे नाल ही अज दी गलबात आपां मकाउने आ। उम्मीद करदा तुहानूं इह प्रोग्राम पसंद आया होवेगा। तुहाडे सभनां लई ढेर सारियां दुआवां, शुभ इच्छावां। खुश रहो, आबाद रहो ते मैनूं दिओ इजाजत। वेखते रहो प्राइम मिनिस्टर टीवी, तुहाडा अपना, तुहाडे लई।